अस्सलाम वालेकुम दोस्तों, उम्मीद करदा खैर तुहानू उत्थे सब तो पहले दी मशीन की आवाज़ सुनो। ਇਹਦੀ आवाज़ सुन के आइडिया हो गया होना कि ਇਹਦੇ जग के अंदर दो मसले, एक तो आवाज़ बहुत ज़्यादा, दूजा ये लीकेज करती है। इस छोटी जी वीडियो के अंदर आप ਇਹਦੀ ਲੀਕੇਜ ਤੇ ਇਹਦੀ ਆਵਾਜ਼ ਦੋਨਾਂ ਨੂੰ ਹਟਾਵਾਂਗੇ ਤੇ ਬੜਾ ਸਿੰਪਲ ਜਿਹਾ ਤਰੀਕਾ ਤੁਸੀਂ ਹਰ ਬੰਦਾ ਇਹਨੂੰ ਘਰ ਦੇ ਅੰਦਰ ਬਿਲਕੁਲ ਥੋੜੇ ਜਿਹੇ ਪੈਸਿਆਂ 'ਚ ਠੀਕ ਕਰ ਸਕਦਾ। ਫਿਰ ਕੀ ਇਹਦੀ ਸਭ ਤੋਂ ਪਹਿਲੇ ਪਿੱਛੋਂ ਉਤਾਰ ਲੈਣੀ ਹੈ, ਇਹਦੀ ਕਲਾਕ ਵਾਈਜ਼ ਫਿਰਕੇ ਖੁੱਲਦੀ ਉਲਟੀ ਚੂੜੀ ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਇਹਦਾ ਬੁਸ਼ ਜਿਹੜਾ ਉਹਨੂੰ ਸੱਟ ਲਾ ਕੇ ਜਾਂ ਹੱਥ ਨਾਲ ਅੰਦਰ ਬਾਹਰ ਖਿੱਚ ਲੈਣਾ। ਖਿੱਚਣ ਤੋਂ ਬਾਅਦ ਇਹਦਾ ਪਲਾਸਟਿਕ ਦਾ ਇੱਕ ਬੁਸ਼ ਵਾ ਜਿਹਦੇ ਅੰਦਰ ਸਭ ਕੁਛ ਉਹਨੂੰ ਵੀ ਖੋਲ੍ਹ ਲੈਣਾ, ਠੀਕ ਆ। ਅਤੇ ਉਹਦੀ ਚੂੜੀ ਹੁੰਦੀ ਆ ਐਂਟੀ ਕਲਾਕ ਵਾਈਜ਼, ਯਾਨੀ ਕਿ ਜਿਹੜਾ ਬਲੇਡ ਆ ਉਹ ਕਲਾਕ ਵਾਈਜ਼ ਆ, ਜਿਹੜਾ ਬੁਸ਼ ਆ ਉਹ ਐਂਟੀ ਕਲਾਕ ਵਾਈਜ਼ ਆ। ਅਤੇ ਸਿੱਧੀ ਪੁੱਠੀ ਚੂੜੀ ਆਮ ਜਿਹੜੇ ਬੰਦੇ ਉਹਨਾਂ ਨੂੰ ਸਮਝ ਆਣਗੀ। ਅਤੇ ਇਹਨੂੰ ਉਲਟੀ ਚੂੜੀ ਯਾਨੀ ਕਿ ਇਹ ਉਲਟੇ ਹੱਥੀ ਹੈ, ਖੋਲ੍ਹ ਕੇ ਇਹਨੂੰ ਸੱਟ ਲਾ ਕੇ ਕੱਢ ਲੈਣਾ। ਕੱਢਣ ਤੋਂ ਬਾਅਦ ਆਪਾਂ ਇਹਦੇ ਪੁਰਾਣੇ ਬੁਸ਼ ਸਿਰਫ ਬੁਸ਼ ਚੇਂਜ ਕਰਾਂਗੇ। ਆਪਣਾ ਜਿਹੜਾ ਮਸਲਾ ਹੱਲ ਹੋ ਜੀ। ਤੁਹਾਨੂੰ ਮੈਂ ਇਹਦੀ ਪਲੇਅ ਦਿਖਾਉਂਦਾ ਕਿ ਪਲੇਅ ਕਿੰਨੀ ਜ਼ਿਆਦਾ ਜਿਹਦੀ ਵਜ੍ਹਾ ਤੋਂ ਪਾਣੀ ਜਾਂ ਕੋਈ ਛੇਕ ਵਗੈਰਾ ਉਹ ਵੀ ਲੀਕ ਕਰਦਾ ਅਤੇ ਦੂਜਾ ਆਵਾਜ਼ ਵੀ ਆਉਂਦੀ ਆ ਬੁਸ਼ ਦੀ। ਆਪਾਂ ਸਿੰਪਲ ਸਿਰਫ ਬੁਸ਼ ਕਰਾਂਗੇ ਤਾਂ ਕਿ ਜਿੰਨੀ ਬੱਚਤ ਹੋ ਸਕੇ ਉਨਾ ਹੀ ਬਿਹਤਰ ਹੈ। ਇਹਦੇ 'ਚ ਜਿੰਨੀ ਬੱਚਤ ਹੋ ਸਕੇ ਉਹ ਬਿਹਤਰ ਆ, ਅਗਰ ਨਹੀਂ ਤਾਂ ਫਿਰ ਉਹ ਮਜਬੂਰੀ ਆ ਮੁਕੰਮਲ ਬੁਸ਼ ਪਾਉਣਾ। ਦੇਖੋ ਤੁਹਾਨੂੰ ਪਲੇਅ ਦਿਖਾਉਣਾ, ਇਹਦੀ ਪਲੇਅ ਕਿੰਨੀ ਜ਼ਿਆਦਾ, ਠੀਕ ਆ। ਅਤੇ ਇਸ ਤੋਂ ਬਾਅਦ ਹੁਣ ਇਹਦਾ ਬੁਸ਼ ਲਿਆਂਦਾ ਵਾ, ਬੁਸ਼ ਨੂੰ ਚੇਂਜ ਕਰਦੇ ਇਹ 'ਚ, ਠੀਕ ਆ। ਬੁਸ਼ ਬਿਲਕੁਲ ਪੂਰਾ ਵਾ ਅਤੇ ਪਿੱਤਲ ਦਾ ਬੁਸ਼ ਵਾ। ਇਹਨੂੰ ਕਿਸੇ ਪਿੰਨ ਦੀ ਮਦਦ ਨਾਲ ਠੋਕ ਕੇ ਬਾਹਰ ਕੱਢ ਲੈਣਾ ਅਤੇ ਇਹਦੀ ਜਗ੍ਹਾ ਨਵਾਂ ਬੁਸ਼ ਪਾ ਦਾਂਗੇ। ਅਗਰ ਬੁਸ਼ ਫਰੀ ਹੋਵੇ ਥੋੜ੍ਹੀ ਅਲਫੀ ਵਗੈਰਾ ਜਾਂ ਮੈਜਿਕ ਦਾ ਇਸਤੇਮਾਲ ਕਰ ਸਕਦੇ। ਫਿਲਹਾਲ ਬੁਸ਼ ਟਾਈਟ ਆ ਅਤੇ ਦੂਸਰਾ ਬੁਸ਼ ਵੀ ਟਾਈਟ ਹੀ ਠੁਕਣਾ ਵਾ। ਅਗਰ ਬੁਸ਼ ਨਾ ਸਾਡਾ ਪਲਾਸਟਿਕ ਦਾ ਜਿਹੜਾ ਬੁਸ਼ ਨਾ ਉਹ ਨਾ ਅਗਰ ਫਟ ਜਾਵੇ, ਤਿਲਕ ਜਾਂਦਾ ਹੁੰਦਾ ਅਕਸਰ ਇਸ ਸੂਰਤ ਦੇ ਵਿੱਚ। ਅਤੇ ਬਾਕੀ ਇਹਤਿਆਤ ਕਰਾਂਗੇ ਅਗਰ ਬੱਚਤ ਹੋ ਗਈ, ਠੀਕ ਆ। ਅਤੇ ਬੁਸ਼ ਦੂਸਰਾ ਵੀ ਲਿਆਂਦਾ ਪਿਆ ਵਾ, ਯਾਨੀ ਕਿ ਮੁਕੰਮਲ ਸੈਂਪਲ ਲੈਂਦਾ ਸੀ ਤਾਂ ਕਿ ਕੋਈ ਵਾਧਾ ਘਾਟਾ ਉਨੀ ਕੀ ਹੋ ਜਾਵੇ। ਇਸ ਤਰ੍ਹਾਂ ਦੀ ਮਜ਼ੀਦ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਲਾਜ਼ਮੀ ਦਬਾਇਓ ਨੋਟੀਫਿਕੇਸ਼ਨ, ਤਾਂ ਕਿ ਵੀਡੀਓ ਜਦੋਂ ਵੀ ਅਪਲੋਡ ਕਰੀਏ ਤੁਹਾਡੇ ਕੋਲ ਪਹੁੰਚ ਜਾਇਆ ਕਰੇ। ਅਤੇ ਰਿਪੇਅਰਿੰਗ ਦੇ ਮਤਲਬ ਕੋਈ ਵੀ ਵੀਡੀਓ ਸਕਦੀ, ਹਰ ਕਿਸਮ ਦੀ ਰਿਪੇਅਰਿੰਗ ਦੀ ਵੀਡੀਓ ਅਪਲੋਡ ਕਰਾਂਗੇ ਅਤੇ ਅਪਲੋਡ ਕੀਤੀਆਂ ਵੀ ਹੋਈਆਂ, ਉਹ ਵੀ ਚੈਨਲ ਵਿਜ਼ਿਟ ਕਰਿਓ। ਮੈਂ ਇਸ ਟਾਈਮ ਬੁਸ਼ ਵਗੈਰਾ ਕੱਢ ਕੇ ਅਤੇ ਠੋਕ ਦਿੱਤਾ ਹੋਇਆ ਵਾ। ਬੁਸ਼ ਠੋਕਦਾ, ਲੇਕਿਨ ਨਾ ਇਹਦਾ ਇਹ ਹੋ ਗਿਆ ਵਾ ਕਿ ਦੂਸਰਾ ਬੁਸ਼ ਤਿਲਕ ਗਿਆ। ਯਾਨੀ ਪਹਿਲੇ ਵੀ ਹਲਕਾ ਇੱਕ ਸਾਈਡ ਤੋਂ ਕਾਲਾ ਡੈਮੇਜ ਹੋਇਆ ਸੀ, ਹੁਣ ਦੂਸਰੀ ਸਾਈਡ ਤੋਂ ਫਿਰ ਨਾ ਬੁਸ਼ ਤਿਲਕ ਗਿਆ। ਤੁਹਾਨੂੰ ਪਤਾ ਕਰਨਾ ਉਹ ਤਿਲਕ ਗਿਆ, ਲੇਕਿਨ ਹੁਣ ਆਪਾਂ ਬੁਸ਼ ਜਿਹੜਾ ਉਹ ਚੇਂਜ ਕਰਾਂਗੇ ਤਾਂ ਕਿ ਲੀਕੇਜ ਵਗੈਰਾ ਨਾ ਹੋ। ਆਹ ਦੇਖੋ ਤੁਸੀਂ ਨਜ਼ਰ ਆ ਰਹੀ ਤੇੜ ਵਗੈਰਾ, ਅਤੇ ਇਹ 'ਚ ਹੁਣ ਅਤੇ ਬੁਸ਼ ਵਗੈਰਾ ਹੁਣ ਉਹ 'ਚ ਠੁਕਤਾ ਵਾ। ਅਤੇ ਇਹਨੂੰ ਹੁਣ ਅੱਗੇ ਕੱਟ ਦੇਣਾ, ਜਿੰਨਾ ਕੁ ਸਾਡਾ ਸਾਈਜ਼ ਆ ਬਲੇਡ ਦਾ ਵੱਡਾ ਛੋਟਾ ਹੁੰਦਾ ਉਸ ਹਿਸਾਬ ਨਾਲ ਕੱਟ ਕੇ ਇਹਨੂੰ ਲੈਵਲ ਕਰਕੇ ਅਤੇ ਇਹਨੂੰ ਵਿੱਚ ਰਬੜ ਸੀਲ ਪੁਰਾਣੀ ਪੈ ਜਾਣੀ ਆ, ਪੁਰਾਣੀ ਸੀਲ ਪਾ ਕੇ ਇਹਨੂੰ ਟਾਈਟ ਕਰ ਦੇਣਾ ਆ, ਠੀਕ ਆ। ਅਤੇ ਟਾਈਟ ਦਾ ਇੰਨਾ ਵੀ ਨਹੀਂ ਕਰਨਾ ਕਿ ਜੱਗ ਦਾ ਕਿਨਾਰਾ ਟੁੱਟ ਜਾਏ, ਜੱਗ ਦੀ ਬੇਸ ਕਮਜ਼ੋਰ ਹੁੰਦੀ ਆ, ਟਾਈਟ ਹਿਸਾਬ ਨਾਲ ਕਰਨਾ। ਅਤੇ ਇਹਨੂੰ ਟਾਈਟ ਕਰਕੇ ਅਤੇ ਚਾਲੂ ਕਰਦੇ ਹਾਂ, ਠੀਕ ਆ। ਬਾਕੀ ਵੀਡੀਓ ਨੂੰ ਲਾਜ਼ਮੀ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਸੀਂ। ਇਸ ਤਰ੍ਹਾਂ ਵੀਡੀਓ ਅਪਲੋਡ ਸ਼ੇਅਰ ਕਰ ਦਿਓ ਤਾਂ ਕਿ ਇਹ ਕੰਮ ਤੁਸੀਂ ਛੋਟੇ ਮੋਟੇ ਘਰਾਂ 'ਚ ਆਸਾਨੀ ਨਾਲ ਹੋ ਜਾਂਦੇ। ਅਤੇ ਐਡਾ ਖਾਸ ਮਿਹਨਤ ਵਾਲਾ ਕੰਮ ਕੋਈ ਨਹੀਂ, ਇੱਕ ਦੋ ਹਜ਼ਾਰ ਜਿਹੜੇ ਘਰਾਂ 'ਚ ਪਏ ਹੁੰਦੇ ਉਹ ਹਰ ਇੱਕ ਹੁੰਦੇ ਘਰ, ਉਹਨਾਂ ਦਾ ਕੰਮ ਹੋ ਜਾਂਦਾ ਵਾ, ਠੀਕ ਆ। ਹੁਣ ਇਸ ਤਰ੍ਹਾਂ ਬੁਸ਼ ਟਾਈਟ ਕਰਤਾ, ਤੁਹਾਨੂੰ ਇਸ ਤੋਂ ਬਾਅਦ ਚਲਾ ਕੇ ਦੀ ਆਵਾਜ਼ ਸੁਣਾਉਣਾ ਵਾ, ਠੀਕ ਆ। ਆਵਾਜ਼ ਸੁਣਿਓ ਇਹਦੀ, ਅਤੇ ਇਸ ਤਰ੍ਹਾਂ ਦੀ ਵੀਡੀਓ ਇਨਸ਼ਾਅੱਲਾ ਅਪਲੋਡ ਕਰਾਂਗੇ। ਨੈਕਸਟ ਵੀਡੀਓ ਫਿਰ ਮਿਲਾਂਗੇ, ਅੱਲਾ ਖੈਰ ਰੱਖੇ। ਇਹਦੀ ਆਵਾਜ਼ ਸੁਣਿਓ ਹੁਣ, ਅੱਗੇ ਆਵਾਜ਼ ਹੁਣ ਆਵਾਜ਼ 'ਚ ਕਿੰਨਾ ਫਰਕ ਆ।